नबी पाक सल्लल्लाहु अलैहि वसल्लम फरमाया कि अगर तुहाड़ी घर विच कोई तुहाड़ा भरा माड़ा है उस को नहीं एहसासा वह किराएदार है उसको किराया नहीं दिता जाता वो यार उसकी मदद कर यह बेवा का यतीमा तो मस्कीना का हक है तो खाइए आप जाते हैं तो नहीं होना चाहिए ये ज़कात इन्हों देनी चाहिए तो डंडी नहीं मारनी चाहिए पाई पाई देनी चाहिए अगर एक लख रुपये तो उसको 2,500 रुपया पूरा देना चाहिए। मैं ज़कात जनाब अपने माल का पूरा एस्टीमेट लाना कि मेरा माल इस वे 2 करोड़ रुपए का या 2.25 करोड़ रुपए का 2.25 का भी हो तो मैं 2 करोड़ की ज़कात काटना और भलिया लोग कमाना 2.5% शह की है और 2.5% ज़कात दे वेख तू बरकत किनिया होंगे तेरे घर इन्नी दौलत कट्ठी हो जाएगी लोगों उस पासे आउंदे नहीं पै ज़कात वाले पासे इन्हों ज़कात वाले पासे लियाउणा है ते पईआं ज़कात कढ़ो रिज़क हलाल करो जे तुसीं रिज़क हलाल ना खादा ते तुहाडा ते औलाद ते असर जाएगा ते तुहाडे खानदान ते असर जाएगा ते तुसीं बेहतर है कि ज़कात कढ़ो सारे गरीब सुख दा साह लैण जो ज़कात ना देन दे नुकसान ने बीमारियां आउणगियां घर विच परेशानियां आउणगियां क्यों ना ज़कात दे अगर भलाई चाहुंदा है तो ज़कात दे मियां साहब नूं कानून बनाना चाहिए असैंबली च पास करवाना चाहिए कि मियां जिहड़ा ज़कात ना दे उह ते सज़ा रखो। प्यारे वेखन वालेओ साडा अज वाला एपीसोड जिहड़ा ए बड़ा ही स्पैशल किस्म दा है वो इस लई कि सारे पाकिस्तान दे उत्ते इस वेले कर्जे चढ़े हुए ने साडे जिन्ने आवाम ने पूरे पाकिस्तान दे वो परेशान ने महंगाई दे हथों कुवते खरीद घट चुकी है लोगों की आमदनी कोई नहीं कारोबार किसे दा नहीं पिया चलदा इस परेशानी दे आलम दे विच जदों कि हर एक नूं आपो अपनी पई हुई है साढ़े एक बड़े ही मोहतरम दोस्त ने हाजी मुहम्मद बशीर ठेकेदार साहब वो रोज़ सानू मिलते हैं तो एको ही गल आखते हैं कि इस वेले पाकिस्तान ते पाकिस्तानियों की खुशहाली का एको ही हल है तो एको ही राह है वो ये कि अतीउल्लाह व अतीउर रसूल दे उत्ते अमल पैरा होंदिया होया सारा मुलक जेड़ा है उस ज़कात देनी शुरू कर देवे। प्यारियो हाजी साहब की यह गल सानू भी बड़ी वजनी लगती है क्योंकि नबी पाक सच्चे साहब दे विसाल मुबारक तो बाद हज़रत अबू बकर ने किताल किया ज़कात अदा ना करने वालों के खिलाफ और इस तरह ही हज़रत उमर का दौर तो एक ऐसा खुशहाल दौर सी कि आप जी दे दौर दे विच लोग वाजा मारते हैं कोई ज़कात ले लो तो ज़कात लैन वाला कोई नहीं सी। अल्लाह पाक भी कुराने पाक दे विच फरमाते ने कि यस आलूना का मा जा तुन फेकून ए प्यारे नबी पाक ए मोमिनीन ए मुसलमान ए तेरी उम्मत तेरे को सवाल करते हैं भई असी अल्लाह पाक की राह दे विच की खर्च करिए ते कुलिल आफ इन्हां नूं कह दिओ नबी पाक जी अपने मोमना नू कह दिओ मुसलमाना नू कह दिओ अपने उम्मतियां नू आख दिओ भई जिहड़ी चीज़ तुहाडी जरूरत तो ज़्यादा है वो अल्लाह दी राह च दे दिओ। ज़कात दा ते 2.5% दा हुक्म है ना लेकिन वो तमाम चीज़ां जिहड़ियां साडे घरां दे विच फालतू पईआं होईआं ने मिसाल दे तौर ते मैं अज जाके अपने घर प्यारिओ अपनी अलमारी फुलां कपड़िआं वाली तो बाखुदा विच बहुत सारे अजे सूट ते अजे कपड़े पे होणगे जिहड़े हुण मैं बिल्कुल नहीं पाँदा मेरा दिल भर गया है उन्हां तों ते ना मैं वह पाने ने लेकिन वह मेरे ही घर डंप होए पे ने मैं इन्ना नहीं कदी कीता कि थोड़ा जिहा टाइम कढ के अल्लाह पाक दे बंदिआं नूं अपने मुसलमान भरावां नूं जिहड़े मेरे तों माड़े ने उन्हां नूं वह कपड़े पहुँचा दें जिहड़े नहीं खरीद सकते उन्हां नूं मैं जा दें भैया मेरे कपड़े जड़े ने मेरे तो फालतू ने तो तुसी बराहे करम पा लवो। इस तरह ही साड़ियाँ खवातीन ऐसे बच्चे जड़े 8-8, 10-10 साल दे हो जाते हैं साढ़े लेकिन उन्होंने निके निके कपड़े जो साल दे हन 2 साल दे हन 3 साल दे वो निके फराक निके उन्होंने कपड़े मावां सांभे होंदे जदों के उन्होंने अल्लाह की राह च दे दो तो एक तो सच्चा साहिब राजी दूजा कई गरीब जड़े ने उन्हां दे बालां दे तन ढाके जा सकते ने।
हाजी साहब को भी अजिहा ही एक फार्मूला है जिहड़ा वह आखते ने भई वह वजीर आजम पाकिस्तान मियाँ मुहम्मद शहबाज शरीफ साहब के हजूर पेश करना चाहते ने। दरखास्तां लैके खत पत्र भी कई बारी हाजी साहब ने पाए ने हो रहे उन्होंने पुजते ही नहीं। अज असा सोचा कि असी हाजी साहब का ये जी दरख्वास्त है उन्हों की जी ख्वाहिश है ये अपने प्यारे नाजरीन तक पहुँचाइए अपने व्यूअर्स तक पहुँचाइए अपने वजीरे आजम वजीरे अल्लाह सारियां ताईं पहुँचाइए क्योंकि अलहमदुलिल्लाह सोशल मीडिया की एक्सेस बहुत ज़्यादा है इस वेले ते साडा प्रोग्राम अलहमदुलिल्लाह जिहड़ा ये वजीरे आजम साहब को वजीरे आला साहब को तमाम मुक्तदर जिहड़े हल्के ने उन्हां ताईं असीं पहुँचाने हैं डेली। अल्लाह पाक दा ते नबी पाक दा भी यह हुक्म है ते हाजी साहब की गल सुन के जे साडे वजीरे आजम साहब इहदे ते अमल करना शुरू कर देन प्यारे पाकिस्तान दे विच हर साहिब सरवत जिन्नी जकात उहदे उत्ते फर्ज होंदी है इस्लामी अहकामात दे मुताबक वह देनी शुरू कर देवे ते प्यारे हो साडे पाकिस्तान विच ते एक बंदा भुखा नहीं रह सकदा। आओ हाजी बशीर साहब दे नाल तुहानूं मिलवाइए ते उहनां दे मूहों उहनां दी जुबानी ਤੁਹਾਨੂੰ ਉਹਨਾਂ ਦੀਆਂ ਗੱਲਾਂ ਸੁਣਵਾਈਏ ਉਹ ਕਿਹੜੀਆਂ ਤਜਵੀਜ਼ਾਂ ਨੇ ਜਿਹੜੀਆਂ ਉਹ ਸਾਡੇ ਵਜ਼ੀਰ ਆਜ਼ਮ ਸਾਹਿਬ ਨੂੰ ਦੇਣੀਆਂ ਚਾਹੁੰਦੇ ਨੇ। ਅਸਲਾਮ ਅਲੈਕਮ ਜੀ ਹਾਜੀ ਸਾਹਿਬ। ਵਾਲੇਕੁਮ ਅਸਲਾਮ। ਇਹ ਜਨਾਬ ਇਹ ਜਿਹੜੀ ਤੁਹਾਡੀ ਦਰਖਾਸਤ ਹੈ ਸਭ ਤੋਂ ਪਹਿਲੇ ਤਾਂ ਇਹ ਪੜ੍ਹੋ ਹਾਂ ਪੜ੍ਹ ਕੇ ਸੁਣਾਓ ਵਜ਼ੀਰ ਆਜ਼ਮ ਸਾਹਿਬ ਨੂੰ ਤਾਂ ਕਿ ਤੁਹਾਡੇ ਮੂੰਹੋਂ ਤੁਹਾਡਾ ਪੈਗਾਮ ਉੱਥੇ ਪਹੁੰਚੇ ਉਦੋਂ ਬਾਅਦ ਫਿਰ ਅਸੀਂ ਤੁਹਾਡੇ ਨਾਲ ਗੱਲਬਾਤ ਵੀ ਕਰਨੇ ਆ। ਮੈਂ ਪੱਲੇਦਾਰ ਸਾਂ ਵਾਹ ਮੰਡੀ ਵਿੱਚ ਵਾਹ ਬੋਰੀਆਂ ਚੁੱਕਦਾ ਹੁੰਦਾ ਸਾਂ ਵਾਹ ਮੈਂ ਫਿਰ ਇੱਕ ਦੁਕਾਨ ਪਾ ਲਈ ਬੋਤਲਾਂ ਦੀ ਵਾਹ ਤੇ ਉੱਥੋਂ ਮੈਨੂੰ ਇੱਕ ਸਾਲ 'ਚ ਪੈ ਬਚੇ 6,000 ਰੁਪਈਆ ਤੇ ਮੈਂ 6,000 ਦੇ ਜਨਾਬ 1500 ਬਣਦੇ ਆ ਤੇ ਮੈਂ ਦੇਤੇ ਸਦਕਾਤ ਦੇ ਵਿੱਚ 250 ਰੁਪਈਏ ਦੇ ਹਿਸਾਬ 2.5% ਦੇ ਹਿਸਾਬ ਨਾਲ। ਅੱਗੋਂ ਮੈਨੂੰ ਹੋਰ ਬਰਕਤ ਪਈ ਫਿਰ ਮੈਨੂੰ ਹੋਰ ਬਚਣੇ ਹੋ ਸ਼ੁਰੂ ਹੋ ਗਿਆ ਇੱਥੋਂ ਤੱਕ ਬਚਦੇ ਲੱਗੇ ਆਏ ਨੇ ਇੱਥੋਂ ਤੱਕ ਬਚਦੇ ਲੱਗੇ ਆਏ ਨੇ ਮੈਨੂੰ ਅੱਲਾਹ ਤਾਲਾ ਨੇ ਕਰੋੜਾਂ ਪਤੀ ਕਰ ਦਿੱਤਾ। ਵਾਹ ਮੈਂ ਧੀਆਂ ਦੀਆਂ ਸ਼ਾਦੀਆਂ ਵੀ ਕਰ ਦਿੱਤੀਆਂ ਉਹਨਾਂ ਨੂੰ ਹੱਜ ਵੀ ਕਰਾ ਦਿੱਤੇ ਤੇ ਉਮਰੇ ਵੀ ਕਰਾ ਦਿੱਤੇ ਤੇ ਜ਼ਕਾਤ ਮਾਸ਼ਾਅੱਲਾ ਹਾਲੀ ਤੱਕ ਮੈਂ ਦੇ ਰਿਹਾ। ਵਾਹ ਤੇ ਕਿਸ ਤਰ੍ਹਾਂ ਦਿੰਦੇ ਹੋ ਜ਼ਰਾ ਵੀ ਸੁਣਾਓ ਨਾ ਵੀ ਸਾਰਾ ਜਿਹੜਾ ਕੈਸ਼ ਹੈ ਉਹਦੇ ਤੇ ਉਹਨੂੰ ਕਿਸ ਤਰ੍ਹਾਂ ਸਾਰੀਆਂ ਚੀਜ਼ਾਂ ਦੀ ਮਾਲੀਅਤ ਇਕੱਠੀ ਕਰਦੇ ਹੋ ਵੀ ਕਾਰ ਤੇ ਜ਼ਕਾਤ ਜਿਹੜੀ ਤੁਹਾਡੀ ਜ਼ਾਤੀ ਹੈ ਲੋਕੀ ਜਾਂਦੇ ਕਾਰ ਇਸਤੇਮਾਲ ਹੈ ਮੈਂ ਜਦੋਂ ਲਈ ਸੀ ਉਦੋਂ ਪਹਿਨ ਰਹੀ ਸੀ ਨਾ ਹਾਂ ਇੱਕ ਬੰਦੇ ਸਵਾਲ ਕੀਤਾ ਕਿ ਕਾਰ ਤੇ ਉੱਤੇ ਜ਼ਕਾਤ ਨਹੀਂ ਇਸਤੇਮਾਲ ਸ਼ੁਦਾ ਹੈ ਉਹ ਮੈਂ ਕਿਹਾ ਜਦੋਂ ਲਈ ਸੀ ਉਦੋਂ ਰੁਪਈਏ ਤੇ ਐਸਾ ਨਾ ਤੇਰੇ ਕੋਲ ਜ਼ਕਾਤ ਦਿੱਤੀ ਆ ਹਾਂ ਆ ਕੇ ਯਾਰ ਨਹੀਂ ਮੈਂ ਕਿਹਾ ਅੱਜ ਤੇ ਗੱਲ ਹੈ ਹਾਂ ਹੁਣ ਕਾਰ ਦੇ ਤੁਸੀਂ ਜ਼ਕਾਤ ਦਿੰਦੇ ਹੋ ਦੂਜਾ ਜਿਹੜਾ ਕੈਸ਼ ਤੁਹਾਡੇ ਕੋਲ ਹੁੰਦਾ ਹੈ ਜੀ ਹਾਂ ਤੀਸਰਾ ਤੁਹਾਡਾ ਜਿਹੜਾ ਕੋ ਅਸਾਸਾ ਕਾਰੋਬਾਰ ਜਿਹੜਾ ਕਰਦੇ ਹੋ ਉਹਦੇ 'ਚ ਜਿਹੜਾ ਸਟਾਕ ਹੈ ਜਿੰਨਾ ਮਾਲ ਪਿਆ ਹੁੰਦਾ ਕਿਤੇ ਕਿਤੇ ਤੇ ਜ਼ਕਾਤ ਦੱਸਣਾ ਦੱਸਣਾ ਮੈਂ ਜ਼ਕਾਤ ਜਨਾਬ ਆਪਣੇ ਮਾਲ ਦਾ ਪੂਰਾ ਐਸਟੀਮੇਟ ਲਾਉਣਾ ਹਾਂ ਕਿ ਮੇਰਾ ਮਾਲ ਇਸ ਵੇਲੇ 2 ਕਰੋੜ ਰੁਪਏ ਦਾ ਹੈ ਜਾਂ 2.25 ਕਰੋੜ ਰੁਪਏ ਦਾ ਜੀ ਮੈਂ 2.25 ਦਾ ਵੀ ਹੋਵੇ ਤਾਂ ਮੈਂ 2 ਕਰੋੜ ਦੀ ਜ਼ਕਾਤ ਕੱਢਣਾ। ਵਾਹ ਇਸ ਵਾਸਤੇ ਕਿ ਯਾਰ ਜਿੰਨੀਆਂ ਘਰਾਂ 'ਚ ਜਾਏਗੀ ਉਨੀ ਬਿਹਤਰ ਹੈ ਜ਼ਕਾਤ ਮੈਂ ਕਿਵੇਂ ਕੱਢਣਾ ਨਬੀ ਪਾਕ ਸੱਲ ਸਰ ਫਰਮਾਇਆ ਕਿ ਅਗਰ ਤੁਹਾਡੀ ਘਰ ਵਿੱਚ ਕੋਈ ਤੁਹਾਡਾ ਭਰਾ ਮਾੜਾ ਹੈ ਉਹਦੇ ਕੋਲ ਨਹੀਂ ਅਸਾਸਾ ਉਹ ਕਿਰਾਏਦਾਰ ਹੈ ਉਹਦੇ ਕੋਲ ਕਿਰਾਇਆ ਨਹੀਂ ਦਿੱਤਾ ਜਾਂਦਾ ਉਹ ਯਾਰ ਉਹਦੀ ਮਦਦ ਕਰ ਤੇ ਮੈਂ ਜਨਾਬ ਇੱਕ ਮੇਰਾ ਭਰਾ ਹੈ ਕਿਰਾਏਦਾਰ ਤੇ ਮੈਂ ਉਹਦੀ ਮਦਦ ਕਰਨਾ 20,000 ਮੈਂ ਉਹਨੂੰ ਦੇ ਛੱਡਣਾ। ਵਾਹ ਵਾਹ ਇੱਕ ਮੇਰੀਆਂ ਚਾਚੇ ਦੀਆਂ ਧੀਆਂ ਨੇ ਕਿਲਾ ਦੀਦਾਰ ਸਿੰਘ ਉਹਨਾਂ ਨੂੰ ਮੈਂ 10,000 ਰੁਪਈਆ ਘੱਲ ਦੇਣਾ। ਵਾਹ ਇਸ ਤਰ੍ਹਾਂ ਹੋਰ ਦੋਸਤ ਨੇ ਮੈਂ 50,000 ਰੁਪਈਆ ਮਹੀਨੇ ਦਾ ਨਾ ਵੰਡ ਛੱਡਣਾ ਅਵਲ ਖੇਸ਼ਾਂ ਬਾਅਦ ਦਰਵੇਸ਼ਾਂ ਜਿਵੇਂ ਹੁਕਮ ਹੈ ਵੱਡਿਆਂ ਦਾ ਸਾਡਿਆਂ ਬਜ਼ੁਰਗਾਂ ਦਾ ਪਹਿਲੇ ਆਪਣੇ ਲੱਗਦੇ ਲਾਣਿਆਂ ਤੋਂ ਸ਼ੁਰੂ ਕਰੋ। ਹਾਂ ਉਹ ਮੈਂ ਜਨਾਬ 50,000 ਰੁਪਈਆ ਕੱਢ ਛੱਡਣਾ ਤੇ ਸਾਲ ਦਾ 6 ਬਣ ਜਾਂਦਾ ਮੈਂ 5 ਦੇਣਾ ਹੁੰਦਾ ਮੈਂ 6 ਕੱਢ ਦੇਣਾ। ਵਾਹ ਇੰਨਾ ਮੈਨੂੰ ਇਸ ਜ਼ਕਾਤ ਦਾ ਫਾਇਦਾ ਹੋਇਆ ਤੇ ਮੈਂ ਤੇ ਇਸ ਪਾਕਿਸਤਾਨ ਦੇ ਹਰ ਬੰਦੇ ਨੂੰ ਇਹ ਜਾਣਾ ਉਹ ਭਲਿਆ ਲੋਕਾ ਕਮਾਨਾ 2.5% ਸ਼ੈ ਕੀ ਹੈ ਉਹ 2.5% ਜ਼ਕਾਤ ਦੇ ਵੇਖ ਤੂੰ ਬਰਕਤਾਂ ਕਿੰਨੀਆਂ ਹੁੰਦੀਆਂ ਤੇਰੇ ਘਰ 'ਚ ਉਹ ਬਿਮਾਰੀਆਂ ਖਤਮ ਹੋ ਜਾਣਗੀਆਂ ਗਰੀਬ ਆਲਾ ਦੁਆਲਾ ਆਂਢੀ ਗੁਆਂਢੀ ਮਸਾਏ ਭੈਣਾਂ ਭਰਾ ਸਾਰੇ ਰਾਜ਼ੀ ਹੋ ਜਾਣਗੇ ਸਭ ਰਾਜ਼ੀ ਰਾਜ਼ੀ ਹੋ ਜਾਣਗੇ ਖੁਸ਼ਹਾਲੀ ਖੁਸ਼ਹਾਲੀ ਆਏਗੀ ਭਾਈ ਸਾਹਿਬ ਤੁਹਾਡਾ ਤੇ ਮਾਸ਼ਾਅੱਲਾ ਚਲੋ ਤੁਸੀਂ ਫਰਮਾਇਆ ਵੀ ਮੇਰਾ 2-2.5 ਕਰੋੜ ਦਾ ਅਸਾਸੇ ਨੇ ਤੇ ਮੈਂ ਉਹਦੇ ਤੇ ਜ਼ਕਾਤ ਕੱਢਣਾ ਤੇ ਸਾਡੇ ਪਿਆਰੇ ਪਾਕਿਸਤਾਨ 'ਚ ਤੇ ਜੇ ਜੇ ਲੋਕ ਵੀ ਨੇ ਜਿਨ੍ਹਾਂ ਦੇ 100-100, 200-200 ਅਰਬਾਂ ਰੁਪਈਏ ਨੇ ਤੁਹਾਨੂੰ ਦੱਸਿਆ ਤੇ ਆਇਆ ਅਸਾਸੇ ਹਾਂ ਤੇ ਉਹ ਅਗਰ ਜ਼ਕਾਤਾਂ ਕੱਢਣ ਵੇਖੋ ਜੀ ਤੁਹਾਡੇ ਇੱਥੇ ਗੱਖੜ 'ਚ ਜਿਵੇਂ ਤੁਸੀਂ ਹੁਣੇ ਬਸ ਦੱਸਦੇ ਹੋ ਆਪਣੇ ਮੂੰਹੋਂ ਬਈ ਇੱਥੇ ਏਡੇ ਏਡੇ ਅਮੀਰ ਲੋਕ ਨੇ ਬਿਲਕੁਲ ਕਿ ਜਿਹੜੇ ਜਿਨ੍ਹਾਂ ਦੀ ਤੁਸੀਂ ਫਰਮਾਇਆ ਕਿ ਇਸ ਛੋਟੇ ਜਿਹੇ 3 ਲੱਖ ਆਬਾਦੀ ਦੇ ਕਸਬੇ ਦੇ ਵਿੱਚ ਵੀ ਅਗਰ ਉਹ ਸਿਰਫ ਜ਼ਕਾਤ ਕੱਢਣ ਤੇ 100 ਅਰਬ ਰੁਪਈਆ ਇੱਥੇ ਗੱਖੜ 'ਚ ਇਕੱਠਾ ਹੋ ਜਾਂਦਾ
ਪਾਕਿਸਤਾਨ ਆਉਣਗੇ ਇੰਨੀ ਦੌਲਤ ਇਕੱਠੀ ਹੋ ਜਾਏਗੀ ਲੋਕਾਂ ਨੂੰ ਉਸ ਪਾਸੇ ਆਉਂਦੇ ਹੀ ਨੀ ਪਏ ਜ਼ਕਾਤ ਵਾਲੇ ਪਾਸੇ ਇਹਨਾਂ ਨੂੰ ਜ਼ਕਾਤ ਵਾਲੇ ਪਾਸੇ ਲਿਆਉਣਾ ਤੇ ਪਈਆਂ ਜ਼ਕਾਤ ਕੱਢੋ ਰਿਜ਼ਕ ਹਲਾਲ ਕਰੋ ਜੇ ਤੁਸੀਂ ਰਿਜ਼ਕ ਹਲਾਲ ਨਾ ਖਾਧਾ ਤੇ ਤੁਹਾਡਾ ਤੇ ਔਲਾਦ ਤੇ ਵੀ ਅਸਰ ਜਾਏਗਾ ਵਾਹ ਵਾਹ ਤੇ ਤੁਹਾਡੇ ਖਾਨਦਾਨ ਤੇ ਵੀ ਅਸਰ ਜਾਏਗਾ ਵਾਹ ਤੇ ਤੁਸੀਂ ਬਿਹਤਰ ਹੈ ਕਿ ਜ਼ਕਾਤ ਕੱਢੋ ਸਾਰੇ ਗਰੀਬ ਸੁੱਖ ਦਾ ਸਾਹ ਲੈਣ ਵਾਹ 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 ਔਰ ਤੁਸੀਂ ਵੇਖੋ ਕਿ ਅੱਲਾ ਪਾਕ ਕਿੱਡਾ ਅਜ਼ੀਮ ਰੱਬ ਹੈ ਕਿ ਦਿੱਤਾ ਵੀ ਉਹਦਾ ਹੈ ਉਹਦੇ ਦਿੱਤੇ ਚ ਦੇਣਾ ਜਣਾ ਉਹਦੇ ਚ ਦੇਣਾ ਬਿਲਕੁਲ ਵੀ ਉਹਦਾ ਤੇ ਫਿਰ ਅੱਲਾ ਪਾਕ ਕਹਿੰਦਾ ਕੋਈ ਹੈ ਜਿਹੜਾ ਮੈਨੂੰ ਕਰਜ਼ਾ ਦੇਵੇ ਮੈਨੂੰ ਕਰਜ਼ਾ ਦੇਵੇ ਵੇਖੋ ਆਪੂ ਦੇ ਕੇ ਤੇ ਆਪੂ ਆਂਦਾ ਵੀ ਮੇਰੇ ਕਿਸੇ ਬੰਦੇ ਤੇ ਨੇਕੀ ਕਰ ਤੂੰ ਮੇਰੇ ਤੇ ਕਰਜ਼ਾ ਚਾਰ ਬਿਲਕੁਲ ਬਿਲਕੁਲ ਇੰਜੀ ਗਾ ਮੈਂ ਤੇਰਾ ਲਾਵਾਂਦਾ ਫਿਰ ਹਾਜੀ ਸਾਹਿਬ 10 ਗੁਣਾ ਦੁਨੀਆ ਹਾਂ ਤੇ 70 ਗੁਣਾ ਆਖਰਤ ਬਿਲਕੁਲ ਤੇ ਫਿਰ ਸਾਡੇ ਮੁਸਲਮਾਨ ਭੈਣਾ ਭਰਾ ਜਿਹੜੇ ਅੱਲਾ ਪਾਕ ਨੂੰ ਮੰਨਦੇ ਨੇ ਨਬੀ ਪਾਕ ਤੋਂ ਜਾਨ ਕੁਰਬਾਨ ਕਰਦੇ ਨੇ ਫਿਰ ਕਿਉਂ ਜ਼ਕਾਤ ਨਹੀਂ ਦਿੰਦੇ ਉਹ ਮੇਰੇ ਵੱਲ ਵੇਖੋ ਮੈਂ ਤੁਹਾਨੂੰ ਆਪਣੀ ਰਸੀਟ ਸੁਣਾ ਦਿੱਤੀ ਹੈ ਮੇਰੇ ਵੱਲ ਵੇਖੋ ਮੈਂ ਕਿੱਥੋਂ ਟੁਰਿਆ ਕਿੱਥੇ ਪੜ ਗਿਆ ਕੈਸੀ ਖੂਬਸੂਰਤ ਤੁਹਾਡੀ ਆਪਣੀ ਜ਼ਿੰਦਗੀ ਦੀ ਮਿਸਾਲ ਹੈ ਜੀ ਹਾਂ ਕਿ ਤੁਸੀਂ ਪੱਲੇਦਾਰੀ ਕਰਦੇ ਕਰਦੇ ਅੱਜ ਮਾਸ਼ਾਅੱਲਾ ਜੀਟੀ ਰੋਡ ਦੇ ਉੱਤੇ ਇੰਨੀ ਵੱਡੀ ਜਗ੍ਹਾ ਲੈ ਕੇ ਕਾਰਖਾਨੇ ਬਣਾ ਕੇ ਕੋਠੀ ਪਾ ਕੇ ਮਾਸ਼ਾਅੱਲਾ ਬੈਠੇ ਤੇ ਉਹਦਾ ਕਰਮ ਹੈ ਔਰ ਤੁਸੀਂ ਇਹ ਦੱਸਿਆ ਵੀ ਸਿਰਫ ਜ਼ਕਾਤ ਦੇ ਜ਼ਕਾਤ ਆ ਬਿਲਕੁਲ ਦੀ ਬਰਕਤ ਹੈ ਬਿਲਕੁਲ ਜ਼ਕਾਤ ਦੀ ਬਰਕਤ ਵਾਹ ਵਾਹ ਤੇ ਭਾਈ ਸਾਹਿਬ ਹੋਰ ਇਹ ਜ਼ਕਾਤ ਜਿਹੜੀ ਹੈ ਇਹ ਅਗਰ ਸਾਰਾ ਪਾਕਿਸਤਾਨ ਦੇਣ ਲੱਗ ਪਵੇ ਜੀ ਹਾਂ ਤਾਂ ਮੀਆਂ ਸ਼ਬਾਜ਼ ਸ਼ਰੀਫ ਸਾਹਿਬ ਜਿਹੜੇ ਨੇ ਉਹਨਾਂ ਨੂੰ ਇੱਕ ਕਾਨੂੰਨ ਬਣਾਉਣਾ ਚਾਹੀਦਾ ਜ਼ਕਾਤ ਇਕੱਠਾ ਕਰਨ ਦਾ ਕੀ ਹੋਣਾ ਚਾਹੀਦਾ ਆਪਣੇ ਆਪ ਹੀ ਬੰਦੇ ਦੇਣਗੇ ਆਪਣੇ ਆਪ ਦੇ ਆਪਣੇ ਆਪ ਦੇਣ ਅੰਦਰ ਉਹਨਾਂ ਦਾ ਆਖੇਗਾ ਜ਼ਮੀਰ ਕਿ ਯਾਰ ਜ਼ਕਾਤ ਦੇਣੀ ਚਾਹੀਦੀ ਵਾਹ ਜਦੋਂ ਜ਼ਕਾਤ ਨਾ ਦੇਣ ਦੇ ਨੁਕਸਾਨ ਨੇ ਬਿਮਾਰੀਆਂ ਆਉਣਗੀਆਂ ਘਰ ਵਿੱਚ ਪਰੇਸ਼ਾਨੀਆਂ ਆਉਣਗੀਆਂ ਤੇ ਕਿਉਂ ਨਾ ਜ਼ਕਾਤ ਦੇ ਹਾਂ ਅਗਰ ਉਹ ਭਲਾਈ ਚਾਹੁੰਦਾ ਤਾਂ ਜ਼ਕਾਤ ਦੇ ਵਾਹ ਹੋਰ ਤੁਸੀਂ ਦੱਸੋ ਕਿ ਜ਼ਕਾਤ ਦੀਆਂ ਬਰਕਤਾਂ ਹੋਰ ਕੀ ਨਹੀਂ ਆ ਹੋਰ ਕੋਈ ਮੀਆਂ ਸਾਹਿਬ ਨੂੰ ਕੀ ਆਖਣਾ ਚਾਹੁੰਦੇ ਹੋ ਦੱਸੋ ਮੀਆਂ ਸਾਹਿਬ ਨੂੰ ਮੈਂ ਇਹੀ ਆਖਣਾ ਚਾਹੁੰਦਾ ਕਿ ਇਹ ਜਨਾਬ ਮੀਆਂ ਸਾਹਿਬ ਇਹਨਾਂ ਬੰਦਿਆਂ ਨੂੰ ਆਖੋ ਕਿ ਜ਼ਕਾਤ ਦੇਣ ਤੇ ਗਰੀਬ ਨਾ ਕੋਈ ਰੋਵੇ ਹਾਂ ਇਹ ਬੇਵਾ ਦਾ ਤੇ ਯਤੀਮਾਂ ਤੇ ਮਸਕੀਨਾਂ ਦਾ ਹੱਕ ਹੈ ਤੇ ਖਾਈਏ ਆਪ ਜਾਂਦੇ ਨੇ ਤੇ ਨਹੀਂ ਹੋਣਾ ਚਾਹੀਦਾ ਇਹ ਜ਼ਕਾਤ ਇਹਨਾਂ ਨੂੰ ਦੇਣੀ ਚਾਹੀਦੀ ਹੈ ਤੇ ਡੰਡੀ ਨਹੀਂ ਮਾਰਨੀ ਚਾਹੀਦੀ ਪਾਈ ਪਾਈ ਦੇਣੀ ਚਾਹੀਦੀ ਹੈ ਅਗਰ 1 ਲੱਖ ਰੁਪਈਆ ਤਾਂ ਉਹ 2,500 ਰੁਪਈਆ ਪੂਰਾ ਦੇਣਾ ਚਾਹੀਦਾ ਇਹ ਨਹੀਂ ਕਰਨਾ ਚਾਹੀਦਾ ਕਿ ਬਚ ਗਿਆ 50 ਲੱਖ ਰੁਪਈਆ ਤੇ ਬਣਦਾ ਇਹਦਾ 1.25 ਲੱਖ ਰੁਪਈਆ ਤੇ ਦੇ ਤਾ ਵਿੱਚੋਂ 2 ਦੇਗਾਂ ਪਕਾ ਕੇ ਮੈਂ ਜੀ ਜ਼ਕਾਤ ਦੇਤੀ ਹੈ ਆਹ ਟੋਟੇ ਦੇ 4 ਤਰੋੜੇ ਦੇ ਤੇ ਮੈਂ ਜ਼ਕਾਤ ਦੇਤੀ ਇਹ ਜ਼ਕਾਤ ਨਹੀਂ ਹੈ ਜ਼ਕਾਤ ਦੇਣੀ ਹੈ ਤੇ ਡੰਡੀ ਨਹੀਂ ਮਾਰਨੀ ਸਹੀ ਦਿਆਨਤਦਾਰੀ ਨਾਲ ਦੇਣੀ ਹੈ ਮੀਆਂ ਸਾਹਿਬ ਨੂੰ ਕਾਨੂੰਨ ਬਣਾਉਣਾ ਚਾਹੀਦਾ ਅਸੈਂਬਲੀ 'ਚੋਂ ਪਾਸ ਕਰਾਉਣਾ ਚਾਹੀਦਾ ਕਿ ਮੀਆਂ ਜਿਹੜਾ ਜ਼ਕਾਤ ਨਾ ਦੇ ਉਹ 'ਤੇ ਸਜ਼ਾ ਰੱਖੋ ਉਹਦੀ ਵੀ ਇਨਕੁਆਇਰੀ ਹੋਵੇ ਅਗਰ ਛੁਪਾਏਗਾ ਤੇ ਉਹਦੀ ਇਨਕੁਆਇਰੀ ਹੋਵੇਗੀ ਉਹਦੀ ਸਜ਼ਾ ਜ਼ਬਤ ਹੋ ਜਾਏਗੀ ਉਹਨੂੰ ਸਾਰ ਸਜ਼ਾ ਦਿਓ ਕਿ ਜ਼ਕਾਤ ਦੇਵੇ ਇਹਨਾਂ ਗਰੀਬਾਂ ਵਾਸਤੇ ਬਾਕੀ ਜੀ ਆਪਣਾ ਮਸ਼ੀਨ ਮੇਰੇ ਕੋਲ ਘੱਲੋ ਕੋਈ ਤੇ ਉਹਨੂੰ ਮੈਂ ਸਾਰਾ ਕਿ ਲਿਖਵਾ ਦਿਆਂਗਾ ਤੇ ਫਿਰ ਉਹ ਇਕੱਠ ਕਰ ਲੈਣ ਉੱਥੇ ਮੈਂ ਉਹ ਸਾਰੀਆਂ ਤਜਵੀਜ਼ਾਂ ਦੱਸ ਦਿਆਂਗਾ ਮੀਆਂ ਸਾਹਿਬ ਆਪਣਾ ਕੋਈ ਨੁਮਾਇੰਦਾ ਜਾਂ ਮਸ਼ੀਨ ਮੇਰੇ ਕੋਲ ਘੱਲੋ ਹਾਂਜੀ ਤੇ ਮੈਂ ਉਹਨੂੰ ਦੱਸਾਂ ਕਿ ਮੀਆਂ ਇਸ ਤਰੀਕੇ ਨਾਲ ਇਹ ਤਜਵੀਜ਼ਾਂ ਤੇ ਮਸ਼ਰੇ ਹੋਣੇ ਨੇ ਤੇ ਇਸ ਤਰ੍ਹਾਂ ਕੋਈ ਇਕੱਠ ਕਰ ਤੇ ਹਰ ਪਾਕਿਸਤਾਨ ਦਾ ਜਿਹੜਾ ਜਿਹੜਾ ਵੀ ਮਹਿਕਮਾ ਸਰਕਾਰੀ ਹੈ ਗੈਰ ਸਰਕਾਰੀ ਹੈ ਵਕੀਲ ਨੇ ਜੱਜ ਨੇ ਆਪਣਾ ਤੁਹਾਡੇ ਆਰਮੀ ਵਾਲੇ ਨੇ ਕੋਈ ਵੀ ਹਰ ਬੰਦਾ ਜਿਵੇਂ ਵੇਖੋ ਜੀ ਤਨਖਾਹਾਂ ਦੇ ਵਿੱਚੋਂ ਟੈਕਸ ਕੱਟ ਕੇ ਤਨਖਾਹ ਦਿੰਦੇ ਨੇ ਵੱਡਿਆਂ ਉਸੇ ਤਰ੍ਹਾਂ ਜ਼ਕਾਤ ਵੀ ਤਨਖਾਹ ਚੋਂ ਕੱਟੀ ਜਾਏ ਇਹ ਤੁਹਾਡਾ ਮਤਲਬ ਬਿਲਕੁਲ ਲਓ ਜੀ ਪਿਆਰੇ ਵੇਖਣ ਵਾਲਿਓ ਤੁਸੀਂ ਵੀ ਹਾਜੀ ਬਸ਼ੀਰ ਸਾਹਿਬ ਦੀਆਂ ਗੱਲਾਂ ਬਾਤਾਂ ਸੁਣੀਆਂ ਤੇ ਯਕੀਨਨ ਸਾਡੇ ਵਜ਼ੀਰ ਆਜ਼ਮ ਪਾਕਿਸਤਾਨ ਮੀਆਂ ਮੁਹੰਮਦ ਸ਼ਬਾਜ਼ ਸ਼ਰੀਫ ਸਾਹਿਬ ਹੋਰਾਂ ਨੇ ਵੀ ਹਾਜੀ ਸਾਹਿਬ ਹੋਰਾਂ ਦੀ ਦਰਖਾਸਤ 'ਚ ਵੀ ਜਿਹੜੀਆਂ ਉਹਨਾਂ ਗੱਲਾਂ ਕੀਤੀਆਂ ਦੀਗਰ ਵੀ ਜਿਹੜੀ ਉਹਨਾਂ ਨੇ ਅਪੀਲ ਕੀਤੀ ਉਹ ਸੁਣ ਲਈ ਹੋਣੀ ਹੈ ਸਾਹਿਬੋ ਇਹਦੇ 'ਚ ਤਾਂ ਕੋਈ ਸ਼ੱਕ ਹੀ ਨਹੀਂ ਜਿਹੜਾ ਸ਼ੱਕ ਕਰੇ ਉਹ ਤਾਂ ਫਿਰ ਮੁਸਲਮਾਨ ਹੀ ਨਹੀਂ ਰਹਿੰਦਾ ਉਹ ਦਾਇਰਾ ਇਸਲਾਮ ਵਿੱਚੋਂ ਹੀ ਖਾਰਜ ਹੈ ਇਹਦੇ 'ਚ ਕੋਈ ਸ਼ੱਕ ਨਹੀਂ ਕਿ ਅਗਰ ਪੂਰੀ ਪਾਕਿਸਤਾਨੀ ਕੌਮ ਅੱਲਾ ਪਾਕ ਅਤੇ ਨਬੀ ਪਾਕ ਦੇ ਹੁਕਮ ਦੇ ਮੁਤਾਬਿਕ ਸਿਰਫ ਜ਼ਕਾਤ ਦੀ ਅਦਾਇਗੀ ਕਰਨ ਲੱਗ ਪਵੇ ਵੱਡੇ ਵੱਡੇ ਧੰਨਵਾਨ ਜਿਹੜੇ ਨੇ ਸਾਹਿਬਾਨ ਸਰਵਤ ਜਿਹੜੇ ਨੇ ਦੌਲਤਮੰਦ ਲੋਕ ਜਿਹੜੇ ਨੇ ਉਹ ਅਗਰ ਜ਼ਕਾਤਾਂ ਦੇਣ ਲੱਗ ਪੈਣ ਐਨ ਇਸਲਾਮ ਦੇ ਅਹਕਾਮਾਤ ਦੇ ਮੁਤਾਬਿਕ ਤਾਂ ਕਸਮ ਖੁਦਾ ਦੀ ਸਾਡੇ ਪੂਰੇ ਪਾਕਿਸਤਾਨ 'ਚ ਇੱਕ ਗਰੀਬ ਨਹੀਂ ਰਹਿ ਸਕਦਾ ਔਰ ਸਾਡੇ ਸਾਰੇ ਕਰਜ਼ੇ ਵੀ ਲੱਥ ਸਕਦੇ ਹੁਣ ਇਹ ਮੀਆਂ ਸ਼ਬਾਜ਼ ਸ਼ਰੀਫ ਸਾਹਿਬ ਨੂੰ ਚਾਹੀਦਾ ਕਿ ਆਪਣਾ ਕੋਈ ਨੁਮਾਇੰਦਾ ਆਪਣਾ ਕੋਈ ਮਸ਼ੀਰ
हाजी साहब को फौरी तौर पर भेजन, क्योंकि हाजी साहब ने इस तरह दल्लां कीतियां ने। वो आखते ने भी मेरे को एक पूरा लाहे अमल है कि किस तरह जकात इकट्ठी की जानी है और किस तरह यदी फिर अगों वरतों आनी है। वो पूरा कहते हैं कि मैनू कोई हुकूमती नुमाइंदा बुलावे उत्थे अपने कोल इस्लामाबाद या मेरे कोल आवे, तो उन्होंने जेड़ा सारा लिखत पढ़त की जेड़ा उन्होंने सारा एक प्रोग्राम है ये उदे हवाले कर। और इन्हों दावा है कि इंशाल्लाह साढ़े मुल्क दी साड़ी कौम दी किस्मत बदल जाएगी। और हाजी साहब दे इस काम दे उत्ते अगर साढ़े हुक्मरान और सारे पाकिस्तान दे असी सारे लोग अमल करन लग पईए तो वेखो कि अल्लाह पाक सच्चा भी राजी, साड़ा दीन भी सौर गया, साड़ी दुनिया भी सौर गई। ये हुण साड़ी बेनती है कि साढ़े हुक्मराना नूं जिथे दूजे टैक्स लाई जा रहे हैं, जिथे महंगाई की शरह वधाई जा रहे हैं, तेल बिजली गैस पेट्रोल हर शह की एल पी जी की हर एक की कीमत वधाई जा रहे ने, उत्थे एवें बेमुहाबा महंगाई करन नालों मूँह जोर टैक्स लान नालों बेहतर ये वे कि अल्लाह पाक नूं राजी करन, नबी पाक दे हुक्मां ते अमल करन, इतात करन नबी पाक दी, और मुल्क च ज़कात नाफज करन जिहड़ी कि तमाम तर साडे मसाइल दा हल है। अवाम दी भी जान टैक्सां तों छुट जाएगी और गरीबां ताईं भी उहनां दा हक इस्लामी तरीके नाल पहुँचना शुरू हो जाएगा। असीं उम्मीद करने आ कि वज़ीर आज़म साहब या उहनां दे कोई नुमाइंदा जल्द अज जल्द हाजी साहब नाल राबता करके इन्हों का वो सारा प्लान जिहड़ा इन्हां बनाया होया जिहड़ा इन्हां लिखिया होया वो इन्हां कोलों आ के ले लैणगे, इन्हां दी गलबात नूं समझणगे। और अगर काबले अमल ये है वे तो बिला तखीरे दे उत्ते अमल करनगे, रब भी राजी तो रब दे बंदे भी राजी। इहदे नाल ही उहनूं सानू दिओ इजाज़त, रब राखा ते अल्लाह बेली। चल मेले नू चली, ओ चल।